نعرہ رسالت، نعرہ حیدری، ول نعرہ حیدری، پاک سیدہ دی ذات تے بلندتر صلوات۔ حاضرین مجلس، ذی وقار سامعین، بہت بڑی عبادت ہے ذکر آل محمد علیہ السلام۔ تساں گھر بار کم کار چھوڑ کے ذکر آل محمد سنن آئے ہو، اللہ تعالیٰ تے پنجتن پاک تہاڈا ٹرایا قبول تے منظور فرماوے۔ خالی جھولیاں گھن کے آئے ہو، صدقہ اج دی رات دا جھولیاں بھر کے ونجو۔ میں امام حسین دادنا جیاں گداگر، گداگری واسطے حاضر خدمت، گداگری ایڑے وڈے لجپال دی کرنی ہے جن دی جتی اچ رزق موجود ہے۔ میرے بادشاہ دا نام ہے حسین بادشاہ، کریم کبریا دی ذات تے بلند تر صلوات۔ ہے اجازت میں ڈیوٹی شروع کراں؟ مزاج بہتر ہے نا؟ آج دی مجلس دی ابتدا خوبصورت کتے تو کرے نا۔ بے حب علی کوئی کلندر نہیں ہوتا۔ توجہ میرے نال تھوڑا تھوڑا بولے سو، تہاڈی ساری تھکاوٹ چوڑ کے تے ہنے بہر ساڈ دے۔ توجہ ہے نا؟ بے حب علی کوئی کلندر نہیں ہوتا۔ پھر سنو، بے حب علی کوئی کلندر نہیں ہوتا، سفیان تو ہوتا ہے ابو ذر نہیں ہوتا۔ توجہ یار، سفیان تو ہوتا ہے ابو ذر نہیں ہوتا، آسان جو ہوتی کہیں حیدر کی غلامی، دنیا میں فقط ایک ہی کمبر نہیں ہوتا۔ ہاتھ بلند کر کے نام علی حیدری، یا علی، زندہ و سلامت رہو۔ تھوڑے معیار کو دیکھ کے ایک کتابیہ سنو، میں نا گھبرائے تو نہیں بیٹھے۔ اگر 13 رجب کا واقعہ نارونما ہوتا، باشعور لوگو کوئی تشریح دی ضرورت ہی نہیں تمہارے سامنے۔ میرا گھر ہے، میرے کو پتہ ہے سارے چہرے باشعور تشریف فرماؤ۔ میں کہ اگر 13 رجب کا واقعہ نارونما ہوتا، کیا تجھے پتا ہے کہ تیرا قبلہ کدھر ہوتا؟ توجہ یار، کیا تجھے پتا ہے کہ تیرا قبلہ کدھر ہوتا؟ ابو طالب گر حرم کو حرم تک بھیج نہ پاتے۔ گھبرائے تو نہیں بیٹھے۔ توجہ یار، ابو طالب دو حرم استعمال ہوئے، ایک زوجہ، ایک حرم زوجہ گھر والی چکس دینے ہیں وائف، ایک حرم ہو جن بار طواف کرنے ہیں۔ پھر سنو، اگر 13 رجب کا واقعہ نارونما ہوتا، کیا تجھے پتا ہے کہ تیرا قبلہ کدھر ہوتا؟ ابو طالب گھر حرم کو حرم تک بھیج نہ پاتے، مسلمانوں کا قبلہ پھر ابو طالب کا گھر ہوتا۔ ہاتھ بلند کر کے نام علی حیدری۔ اعوذ باللہ من الشیطان الرجیم، بسم اللہ الرحمن الرحیم، صلوات۔ صلات و سلام علی اشرف الانبیاء والمرسلین، نعرہ حیدری۔ یہ گھر، یہ گلی، یہ محلہ علی کا ہے۔ بارویں آقا دا فرمان ہے، جرا میرے بابے دے قصائد تے فضائل دا وقت ہوئے، چہرہ ہسدا ہویا نظر آوے۔ اے جڑے تساں ہاتھ بلند کریں دے ہو، تہاڈے ہتھاں دے گناہ معاف۔ میں میری عزت ہی نہیں بولنا، تساں پاکاں دی عزت ہی بولنا ہے۔ تھوڑا تھوڑا میرے نال بولے سو۔ عرض کر رہی ہاں، یہ گھر، یہ گلی، یہ محلہ علی کا ہے۔ شمس و قمر نجوم تجلی علی، شمس و قمر نجوم
ਤਜੱਲਾ ਤਜੱਲਾ ਅਲੀ ਕਾ ਹੈ ਅਰਜ਼ ਕਰ ਰਿਹਾ ਦੀਵਾਰ ਦਰ ਦਰਾਰ ਹਕਾਇਕ ਪੇ ਗੌਰ ਕਰ ਯੇ ਸਭ ਬਤਾ ਰਹੇ ਹੈ ਕਿ ਅੱਲਾਹ ਅਲੀ ਹੱਥ ਬੁਲੰਦ ਕਰਕੇ ਨਾਮ ਅਲੀ ਹੈਦਰੀ ਬਸ ਜਿਤਨਾ ਟਾਈਮ ਮਿਲੇ ਉਤਨੇ ਟਾਈਮ ਵਿੱਚ ਆਪਣੀ ਡਿਊਟੀ ਪੂਰੀ ਕਰਨੀ ਹੈ ਇੱਕ ਸੀਧਾ ਅਤੇ ਇੱਕ ਇਬਾਦਤ ਅਨਵੈਣ ਅਤੇ ਬਜ਼ੁਰਗਾਂ ਕੋ ਮੈਂਬਰ ਨੇ ਆਓ ਯਾਰ ਸਲਵਾਤ ਤਾਂ ਪੜ੍ਹੋ ਇੱਕ ਬੁਲੰਤਰ ਇੱਕ ਦਰੂਦ ਫਿਰ ਵੀ ਪੜ੍ਹੋ ਇਜਾਜ਼ਤ ਹੈ ਮੈਂ ਕਸੀਦਾ ਸੁਣਾਵਾਂ اے کعبہ یہ بتا تجھے اعزاز کب ملا اے کعبہ یہ بتا تجھے اعزاز کب ملا کس نے تجھے طواف کے قابل بنا دیا کس نے تجھے طواف کے قابل بنا دیا تو بت کدا تھا کس کے قدم تجھ میں آ گئے جس نے تجھے طواف کے قابل بنا دیا ڈھوئے ہاتھ بلند کر کے نام علی حیدری ਮੈਂ ਅੱਲਾਹ ਦੇ ਘਰ ਤੂੰ ਪੁੱਛਿਆ ਏ ਘਬਰਾ ਗਏ ਹੋ ਮੈਂ ਆਖਿਆ ਮੈਂ ਅੱਲਾਹ ਦੇ ਘਰ ਤੂੰ ਪੁੱਛਿਆ ਏ ਕਿਹੜੀ ਗੱਲ ਮੈਂ ਦੱਸੇ ਨਾ ਮੈਂ ਅੱਲਾਹ ਦੇ ਘਰ ਤੂੰ ਪੁੱਛਿਆ ਏ ਮੈਂ ਅੱਲਾਹ ਦੇ ਘਰ ਤੂੰ ਪੁੱਛਿਆ ਏ ਮੈਂ ਅੱਲਾਹ ਦੇ ਘਰ ਤੂੰ ਪੁੱਛਿਆ ਏ ਮੈਂ ਅੱਲਾਹ ਦੇ ਘਰ ਜਿਨ੍ਹਾਂ ਦੇ ਅੰਦਰ ਅਲੀ ਹੱਥ ਬੁਲੰਦ ਕਰਕੇ ਨਾਮ ਅਲੀ ਹੈਦਰੀ ਮੈਂ ਅੱਲਾਹ ਦੇ ਘਰ ਤੂੰ ਪੁੱਛਿਆ ਹੈ ਮੈਂ ਅੱਲਾਹ ਦੇ ਘਰ ਤੂੰ ਸਿਰ ਚੜ੍ਹ ਘਰ ਬੋਲ ਬੋਲ ਕੇ ਦੱਸਿਆ ਹੈ ਮੈਂ ਅੱਲਾਹ ਦੇ ਘਰ ਤੂੰ ਪੁੱਛਿਆ ਹੈ ਅੱਜ ਮੈਂ ਗੱਲ ਨਹੀਂ ਦੱਸੀ ਕਿਹੜੀ ਘਰ ਤੂੰ ਪੁੱਛਿਆ ਹੈ ਘਰ ਬੋਲ ਬੋਲ ਕੇ ਦੱਸਿਆ ਹੈ ਮੈਨੂੰ ਕਸਮ ਹੈ ਮੇਰੇ ਅੱਲਾਹ ਦੀ ਮੈਨੂੰ ਕਸਮ ਕਿਆ ਅੱਲਾਹ ਦੀ ਘਰ ਤੇਰਾ ਰਜਬ ਨੂੰ ਵਸਿਆ ਹੈ ਮੈਂ ਅੱਲਾਹ ਹੱਥ ਬੁਲੰਦ ਕਰਕੇ ਹੈਦਰੀ ਇਸ ਕਸੀਦੇ ਦਾ ਮੌਜੂ ਹੈ ਕਾਬਾ ਤੇ ਜ਼ਾਕਿਰ ਕਿਆ ਹੈ ਮੈਂ ਪੁੱਛਿਆ ਕਾਬਾ ਮੈਂ ਮੌਲਾ ਦਾ ਜ਼ਾਕਿਰ ਹਾਂ ਮੌਲਾ ਦਾ ਆਦਨਾ ਜੀਆਂ ਨੌਕਰ ਹਾਂ ਮੈਂ ਤੇਰੇ ਕੋਲ ਕੁਛ ਪੁੱਛਣਾ ਚਾਹੁੰਦਾ ਮੇਰੇ ਕੋ ਦੱਸ ਕਾਬਾ ਦੇ ਪੁੱਛ ਮੌਲਾ ਦਾ ਜ਼ਾਕਿਰ ਕਿਆ ਪੁੱਛਦਾ ਹੈ ਤਵੱਜੋ ਹੈ ਨਾ ਸਿਰ ਚਵਾਏ ਅਹਿਲੀਆਂ ਨੇ ਮੁਲਤਾਨ ਕਾਬਾ ਦੇ ਪੁੱਛ ਮੌਲਾ ਦਾ ਜ਼ਾਕਿਰ ਕਿਆ ਪੁੱਛਦਾ ਹੈ ਮੈਂ ਆਖਿਆ ਕਾਬਾ ਇਹ ਦੱਸਾ ਆਪਣੀ ਕੋਈ ਹਿਸਟਰੀ ਦੱਸਾ ਆਪਣੀ ਕੋਈ ਸ਼ਾਨ ਦੱਸਾ ਆਪਣੇ ਬਾਰੇ 'ਚ ਕੋਈ ਗੱਲ ਦੱਸਾ ਕਾਬਾ ਦੇ ਉਹ ਮੌਲਾ ਦਾ ਜ਼ਾਕਿਰ ਮੈਂ ਦੱਸੇ ਨਾ ਇਤਿਹਾਰੀ ਕਮਜ਼ਾਤ ਦਾ ਕਬਜ਼ਾ ਇਥਲਾਤ ਮਨਾਤ ਦਾ ਕਬਜ਼ਾ ਜਿੰਦਾ ਸਲਾਮਤ ਰਹੋ ਮੈਂ ਕਿ ਕਾਬਾ ਆਪਣੇ ਬਾਰੇ 'ਚ ਕੋਈ ਦੱਸਾ ਆਪਣੀ ਹਿਸਟਰੀ ਦੱਸਾ ਕਾਬਾ ਦੇ ਮੈਂ ਦੱਸੇ ਨਾ ਇਤਿਹਾਰੀ ਕਮਜ਼ਾਤ ਦਾ ਕਬਜ਼ਾ ਇਥਲਾਤ ਮਨਾਤ ਦਾ ਕਬਜ਼ਾ ਇਤਿਹਾਰੀ ਕਮਜ਼ਾਤ ਦਾ ਕਬਜ਼ਾ ਬਲ ਹੋਇਆ ਕੀ ਹੈ ਸਿਰ ਚਵੇ ਨਾਤ ਦਾ ਕਬਜ਼ਾ ਹਿਨ ਕਰਮ ਅਲੀ ਦੀ ਅੰਮਾ ਦੇ ਹਿਨ ਕਰਮ ਸੁਣੀ ਅੰਮਾ ਦੇ ਹਿਨ ਕਰਮ ਅਲੀ ਦੀ ਅੰਮਾ ਦੇ ਜੈ ਬੁੱਤਾ ਤੂੰ ਕਾਬਾ ਖਸਿਆ ਹੈ ਮੈਂ ਅੱਲਾ ਆਇਲੀ ਆਇਲੀ ਜ਼ਿੰਦਾ ਸਲਾਮਤ ਰਹੋ ਅੱਛਾ ਮੈਂ ਕਿ ਕਾਬਾ ਉਹ ਸੁਣਨੇ ਹੈ ਦੀਵਾਰ ਦਰ ਦਰਾਰ ਬੀਬੀ ਦਾ ਅੰਦਰ ਵੰਜਣਾ ਉਹ ਇਸਤਕਬਾਲ ਸੁਣਨੇ ਹੈ ਕਾਬਾ ਦੇ ਹਾ ਮੈਂ ਦੱਸੇ ਨਾ ਮੈਂ ਆਖਿਆ ਦੱਸ ਕਾਬਾ ਕਾਬਾ ਦੇ ਮੈਂ ਬਖਤ ਡਿਠੇ ਇਕਬਾਲ ਡਿਠੇ ਮੈਂ ਇਹੋ ਜੈ ਇਸ ਤਕਬਾਲ ਡਿਠੇ ਬੋਲੋ ਯਾਰ ਮੇਰੇ ਨਾਲ ਥੋੜ੍ਹਾ ਥੋੜ੍ਹਾ ਅਜ਼ਮਤ ਅਲੀ ਹੈ ਜਿਹੜਾ ਬੰਦਾ ਨਹੀਂ ਬੁਲੈਂਦਾ ਅੱਲਾ ਜਾਣੇ ਕਿਹੜੇ ਲੈ ਬੁਲੇ ਸੀ ਮੈਂ ਆਖਿਆ ਕਾਬਾ ਦੱਸ ਉਹ ਸੁਣਦੇ ਰਹਿੰਦੇ ਹੈ ਇਸਤਕਬਾਲ ਸਾਕੂ ਵੀ ਕੁਝ ਦੱਸ ਕਾਬਾ ਦੇ ਮੈਂ ਦੱਸੇ ਨਾ ਕਾਬਾ ਦੇ ਮੈਂ ਬਖਤ ਡਿਠੇ ਇਕਬਾਲ ਡਿਠੇ ਮੈਂ ਇਹੋ ਜੈ ਇਸ ਤਕਬਾਲ ਡਿਠੇ ਮੈਂ ਬਖਤ ਡਿਠੇ ਸਿਰ ਚਾਵੇਂ ਜ਼ਰਾ ਮੈਂ
ਇਹੋ ਜੈ ਇਸ ਤੱਕ ਬਾਲ ਡਿਠੇ ਜਿਹੜਾ ਰਸਤਾ ਮਿਲਿਆ ਏ ਬੀਬੀ ਨੂੰ ਜਿਹੜਾ ਰਸਤਾ ਮਿਲਿਆ ਏ ਬੀਬੀ ਨੂੰ ਏ ਕਾਬਾ ਖੁਸ਼ੀ ਤੂੰ ਹੱਸਿਆ ਹੈ ਮੈਂ ਅੱਲਾ ਦੱਸਿਆ ਏ ਕਾਫੀਆ ਏ ਦੱਸਿਆ ਏ ਵਸਿਆ ਏ ਖਸਿਆ ਏ ਕਾਫੀਆ ਜ਼ੇ ਨਸ਼ੀਨ ਕਰਾ ਦੇਵਾਂ ਦੱਸਿਆ ਏ ਵਸਿਆ ਏ ਖਸਿਆ ਏ ਮੈਂ ਆਖਿਆ ਕਾਬਾ ਇੱਕ ਗੱਲ ਹੋਰ ਦੱਸ ਤੇ ਮੈਂ ਵੰਨਾ ਆਦੇ ਪੁੱਛ ਮੌਲਾ ਦਜ਼ਾਕਿਰ ਕਿਆ ਪੁੱਛਦਾ ਮੈਂ ਕਿਉਂ ਸੁਣਦੇ ਰਹਿੰਦੇ ਸੁਰਮਾ ਪਵਾਵਣ ਆਇਆ ਤਵੱਜੋ ਯਾਰ ਸੁਰਮਾ ਪਵਾਵਣ ਆਇਆ ਮੌਲਾ ਦੇ ਹੱਥ ਉੱਠੇ ਸੁਰਮੇ ਦਾਣੀ ਭੁੱਲ ਗਿਆ ਉਸਦੇ ਬਾਰੇ 'ਚ ਕੋਈ ਦੱਸ ਕਾਬਾ ਦੇ ਚੁੱਪ ਕਰ ਵੰਜ ਮੌਲਾ ਦਜ਼ਾਕਿਰ ਮੈਂ ਦੱਸੇ ਨਾ ਮੈਂ ਕਿ ਦੱਸ ਕਾਬਾ ਕਾਬਾ ਦੇ ਮੈਂ ਸ਼ੇਰ ਉੱਠੀ ਵੇਖਿਆ ਹੈ ਮੈਂ ਜਹਿਲ ਮਰੀ ਦਾ ਵੇਖਿਆ ਹੈ ਤਵੱਜੋ ਯਾਰ ਮੈਂ ਆਖਿਆ ਕਾਬਾ ਕੁਝ ਉਹਦੇ ਬਾਰੇ ਦੱਸ ਕਾਬਾ ਦੇ ਘਬਰਾ ਨਹੀਂ ਮੌਲਾ ਦਜ਼ਾਕਿਰ ਮੈਂ ਦੱਸੇ ਨਾ ਮੈਂ ਕਿ ਦੱਸ ਕਾਬਾ ਦੇ ਮੈਂ ਸ਼ੇਰ ਮੈਂ ਜਹਿਲ ਮਰੀ ਦਾ ਵੇਖਿਆ ਹੈ ਮੈਂ ਸ਼ੇਰ ਉੱਠਦਾ ਵੇਖਿਆ ਹੈ ਮੈਂ ਜਹਿਲ ਬਲ ਸੁਣੇ ਵੇਖਿਆ ਹੈ ਉਹ ਮੰਜ਼ਰ ਅੱਜ ਵੀ ਭੁੱਲਣਾ ਨਹੀਂ ਉਹ ਮੰਜ਼ਰ ਕਿਹੜਾ ਅੱਜ ਤੈ ਭੁੱਲਿਆ ਨਹੀਂ ਜਦ ਛੋੜ ਕੇ ਸੁਰਮਾ ਨਸਿਆ ਹੈ ਮੈਂ ਅੱਲਾ ਸਲਵਾਤ ਪੜੋ ਬਾਬਾ ਜੀ ਹੱਕਦਾਰ ਨਹੀਂ ਜਿਹਦੇ ਦਿਲ ਵਿੱਚ ਅਲੀ ਦੀ ਬਿਲਾ ਕੋਈ ਨਹੀਂ ਓ ਹਲਾਲੀ ਸਦਾ ਸਲਾਮਤ ਹੱਕਦਾਰ ਨਹੀਂ ਜਿਹਦੇ ਦਿਲ ਵਿੱਚ ਅਲੀ ਦੀ ਬਿਲਾ ਕੋਈ ਨਹੀਂ ਬਜ਼ੁਰਗ ਸਿਰ ਜਵਾਏ ਜਿਹੜੇ ਭੱਟੀ ਸਾਹਿਬ ਨੂੰ ਸੁਣਦੇ ਆਵੇ ਤਰਜ਼ ਉਹਨਾਂ ਦੀ ਪੜ੍ਹਦਾ ਪਿਆ ਲਫ਼ਜ਼ ਨਵੇਂ ਦੁਆ ਕਰੇ ਸੋ ਅਲੀ ਦੀ ਮਿਲਾ ਕੋਈ ਨਹੀਂ ਓ ਹਲਾਲੀ ਸਦਾਵਣ ਦਾ ਹੱਕਦਾਰ ਨਹੀਂ ਜਿਹਦੇ ਦਿਲ ਵਿੱਚ ਅਲੀ ਮਿਲਾ ਕੋਈ ਨਹੀਂ ਤੂੰ ਅਲੀ ਦੇ ਬਰਾਬਰ ਤੂੰ ਕੰਮੀ ਖੜਾ ਏ ਵਲ ਹਰਾਮੀ ਜੋ ਹੋਇਓ ਗਿਲਾ ਕੋਈ ਨਹੀਂ ਹੱਥ ਬੁਲੰਦ ਕਰਕੇ ਨਾਮ ਅਲੀ ਹੈਦਰੀ ਜੇ ਅਲੀ ਦੇ ਬਰਾਬਰ ਤੂੰ ਕੰਮੀ ਖੜਾ ਏ ਵਲ ਹਰਾਮੀ ਜੋ ਹੋਇਓ ਗਿਲਾ ਕੋਈ ਨਹੀਂ ਕੰਮੀ ਖੜੇ ਵਲ ਹਰਾਮੀ ਜੋ ਹੋਇਆ ਗਿਲਾ ਕੋਈ ਨਹੀਂ ਨਾ ਟੁਰ ਸਕਦੀ ਪਰ ਟੁਰਦੀਆਂ ਨਾ ਦਿਲ ਕੋ ਚਿੰਤਾ ਲਾਏ ਬੀਬੀਆਂ ਦੀਏ ਅੱਜ ਸਮਝ ਗਈਆਂ ਕਿਉਂ ਆਦਾ ਬਾਬਾ ਸਿੱਖ ਜ਼ੈਨਬ ਟੁਰਾ ਬੀਬੀਆਂ ਦੀ ਮੈਂ ਟੁਰਨਾ ਸੋੜੀਆਂ ਗਲੀਆਂ ਵਿੱਚ ਰੱਖਿਆ ਭੇਣ ਤੇ ਆਪ ਨਿਗਾਏ ਬੀਬੀਆਂ ਦੀ ਮੈਂ ਲਿਖ ਵੈਸਾ ਦੀਵਾਰਾਂ ਤੇ ਇੱਥੋਂ ਲੰਘ ਗਈਏ ਆਨ ਸ਼ਰਮ ਕਰਕੇ ਰੋਂਦਾ ਬੈਠੇ ਇੱਕ ਦਾ ਇੱਕ ਵੇਣ ਬਾਜ਼ਾਰ ਦੇ ਵਿੱਚ ਤੁਰਦੇ ਤੁਰਦੇ ਕੋਈ ਐਸੀ ਔਖੀ ਜਗ੍ਹਾ ਆਈਏ ਅਲੀ ਦੀ ਹਿਕ ਨਹੀਂ ਸਾਰੀਆਂ ਧੀਆਂ ਜ਼ਮੀਨ ਤੇ ਬਹਿ ਗਈਆਂ
اویلے میری سین اسمان والے پاسے اشارہ کر کے بیبی آ دیے میں نمازی دی بھیڑا ماتم کر بول رہا میں نمازی دی بھیڑا تے مجبور ہے اے شرابی حجو میں مستور ہاں موت منگ دی کھڑی ہاں او بازار ہے میں ہاں زینب تے سارے تیری دا کوئی نہیں ایک دا ایک منزل بتاؤ آخری شیر تے بزرگان دے حوالے ممبر اچانک میرے امام دی نظر پھپھی دے سر تے پئی ہے اچھا وین کر کے سیدہ دے پھپھی اما تواڈے سر وچ خون کیا ہے میری سین ویلے شمر والے پاسے اشارہ کر کے بیبی آ دیے سارے راہ کمی ماتم کر مرے داری اے میرا جا جاتے بور کا لٹے داری اے کیوں اے جان دا جو میں پہ ان غازی دی ہاں این کمینے کن آیا آیا کوئی نہیں سامعین محترم تشریف لاتے ہیں مداح آل محمد جناب زیغم عباس زکی اور ان کے بعد بحر المصائب جناب عالم عباس بھٹی آف لیا وہ خطاب فرمائیں گے اور ان کے بعد ذاکر آل عبا جناب ملک محسن عباس رکن وہ خطاب فرمائیں گے تشریف لاتے ہیں جناب زیغم عباس زکی پڑھنا چوکا سامنے